ਤੇ ਹਾਂਜੀ ਗਾਇਸ ਕਿੱਦਾਂ ਤੁਸੀਂ ਸਾਰੇ ਹੋਪ ਨਾਲ ਸਾਰੇ ਵਧੀਆ ਹੋਵੋਗੇ ਤੇ ਮੈਂ ਪੂਰਾ ਵਧੀਆ ਤੇ ਗਾਇਸ ਅੱਜ ਆਪਾਂ ਆ ਚੁੱਕੇ ਹਾਂ ਪਟਾਕੇ ਲਈ ਮਾਰਕੀਟ ਜੋ ਕਿ ਹੋਲਸੇਲ ਲੱਗੀ। ਮੈਂ ਇੱਕ ਪਹਿਲੇ ਵੀਡੀਓ ਬਣਾ ਗਿਆ ਸੀ ਤੇ ਹੁਣ ਮੈਂ ਫਿਰ ਆ ਚੁੱਕਾ ਜੋ ਕਿ ਰਾਜੂ ਵਾਲਾ ਪਟਾਕਾ ਹੈਗਾ ਵਾ। ਰਾਜੂ ਪਟਾਕੇ ਲੈ ਗਏ ਨਾ ਤੇ ਇਹ ਹੈਗਾ ਵਾ ਆਪਣਾ ਮਾਨਾ ਵਾਲੇ ਤੋਂ ਥੋੜਾ ਰਾਜੇ ਵਾਲਾ ਪਿੰਡ ਪੈਂਦਾ, ਉੱਥੇ ਕਰਕੇ ਇਹ ਸ਼ੋਪ ਹੈਗੀ ਤੇ ਇਹ 3-4 ਸ਼ੋਪ ਹੈਗੀਆਂ। ਹੋਲਸੇਲ ਮਾਰਕੀਟ ਹੈਗੀ ਇਸ ਪੂਰੀ ਤੇ ਇੱਥੇ ਹੋਲਸੇਲ ਤੇ ਪਟਾਕੇ ਮਿਲਦੇ ਆ। ਤੇ ਚਲੋ ਅੱਜ ਇੱਥੇ ਪਟਾਕੇ ਲੈਣੇ ਆ ਤੇ ਤੁਹਾਨੂੰ ਦਿਖਾਉਂਦੇ ਆ ਤੇ ਕੀ ਪ੍ਰਾਈਸ ਹੈ ਸਾਰਾ ਤੁਹਾਨੂੰ ਦਿਖਾਉਂਦੇ ਕਿਹੜੇ ਕਿਹੜੇ ਪਟਾਕੇ ਮਿਲਦੇ ਇੱਥੇ। ਤੇ ਚਲੋ ਚਲੀਏ ਆਪਾਂ।
ਹਾਂਜੀ ਗਾਇਸ ਪਟਾਕੇ ਤੇ ਆਪਾਂ ਲੈ ਕੇ ਆ ਗਏ ਹੋਏ, ਤੁਹਾਨੂੰ ਕਾਫੀ ਵੀਡੀਓ ਦਿਖਾਤਾ ਹੋਊਗਾ। ਤੇ ਪਟਾਕੇ ਗਾਇਸ ਇਸ ਵਾਰੀ ਬਹੁਤ ਜ਼ਿਆਦਾ ਮਹਿੰਗੇ ਹੈਗੇ ਆ, ਬਹੁਤ ਜ਼ਿਆਦਾ ਹੀ ਮਹਿੰਗੇ, ਮਤਲਬ 4-5 ਹਜ਼ਾਰ ਦਾ ਤੇ ਕੁਛ ਨਹੀਂ ਆਉਂਦਾ ਹੈਗਾ ਜੀ। ਤੇ ਵੈਸੇ ਤਾਂ ਹੀ ਲੈਣੇ ਹੁੰਦੇ ਇੱਥੇ ਆ ਸਕਦੇ ਹੋ। ਤੇ ਬਾਕੀ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਟਿਲ ਦੈਨ ਟੇਕ ਕੇਅਰ, ਬਾਏ ਬਾਏ।